रहीम अस्सलाम वालेकुम। उम्मीद करते मेरे फैन पर ठीक होंगे। अल्हम्दुलिल्लाह से भी ठीक। अल्लाह पाक सानू खुश रखे, आबाद रखे। अज तो लोग कर दिए शुरू, और देखो कि अज धुप जिहड़ी है ना, इदां जिहदा पहले निकल सौदा नहीं निकली है, तो बदल जे आवा कि हल्की धुप निकली है। ना नाले इत्थे चुल्हे ते चाय बनांदे आ, ते नाल अम्मा जी दा हुक्का धर के दिंदे आ। ते अज जिहड़ा असीं आटा बना के तंदूर ते नाल जे रोटियां खानियां सी, तंदूर जिहड़ा उहनां ते पाणी शुरू कर दिंदे। अले तंदूर दी रोटी और चाटी दी लस्सी, देखिए इन्ना मजा इन्हें नाश्ता होना ना, तो कमाल हो जाना अच्छा। अम्मा जी पहले तो मैं चाह बना लवानी या थानू हुक्का धर के दवा। अम्मा जी हसी गए, जे रानी चाह बना ला तो रोटी पकानी। अच्छा ठीक है। हाँ नहीं मखौल भी नहीं, मैं गल कर दी गर्मी है सजी जानी अगू, तो अपने ही पहाड़ जानी हर शायद हाँ छेड़ जानी माशाल्लाह जी। अम्मा जी ने हुक्का धो के पानी भर लिया वा, तो हुण अम्मा जी कहिंदे वी फटाफट जिहड़ा ना आहदा फुल नूं ना कोले तड़के दे दे, ताकि मैं ना हुक्का पी लवां बैठ के। मैनूं चलो ठीक है, मैनूं लगदा कि अज ना अम्मा जी ने हुक्के दा नाश्ता करना। अलहमदुल्ला जी तंदूर तो आने लगी है सर्दियों पहली बारी और आखिरी बारी, क्योंकि अगर तो गर्मी शुरू हो जाए वा, तो गर्मियों तो डेली जरा सा रोटी बनया करेगी, दोपहर की सुबह का नाश्ता तंदूर के पराठे बड़ी अच्छी अच्छी तुम वीडियो मिले करेगी, इंशाला इंजॉय करोगे। माशाला जी अम्मा जी ने ना कबाड़ काफ़ी इकट्ठा करके रखा है, तो हम बेचिया पुछते किन्ने का बेचिया। अम्मा जी ने गन्ने थोड़े जी मैनू ही दे दो, गन्ने चुपे छिलका मैं रख लें सुखा के बेच रख दते, मैं हम तंदूर तो पावे ना उदू काम आऊंगे, तो हम जी अग छेती बल जाए। देखो गले दी अच्छी लगे किधर तंदूर ही भरिया पिया सारा, बाहर खलारे बहुत पैंदे सर, बारिश होंदी सी जो सर्दियों की पहली बारिश हुई ना उदन, मैं फिर छिलके जो सारे ये तंदूर से रखते से दोबारा मैं बाहर कढ़ी नहीं, मैं हूँ जो तंदूर तो पावगे ना तो ये ही जल जाएंगे। तंदूर वैसे भी लाल आया पे
ਲੋ ਜੀ ਮੈਂ ਮਾਚਿਸ ਲੱਭ ਗਈ ਫਿਰ ਅੰਮਾ ਜੀ ਨੇ ਨਾ ਤੰਬਾਕੂ ਵਾਲੇ ਛੱਪੜ ਦੇ ਵਿੱਚ ਦੋ ਮਾਚਾਂ ਰੱਖੀਆਂ ਹੋਈਆਂ ਵਾ ਇੱਕ ਵੀ ਨਹੀਂ ਲੱਭਣ ਦੀ ਸੀ ਫਿਲਹਾਲ ਤਾਂ ਆਪਾਂ ਨੇ ਇੱਕ ਹੀ ਦਿੱਤਾ ਇਸ ਕਰਕੇ ਇੱਕ ਵਿੱਚ ਹੀ ਪਈ ਰਹੇ ਜਿਹੜੇ ਤੰਦੂਰ ਚ ਇੱਕ ਵਾ ਤੇ ਇੱਕ ਮੈਂ ਹੋਰ ਲਿਆ ਕੇ ਪਾ ਦਿੱਤਾ ਕਿ ਉਹਨਾਂ ਕੋਲੇ ਵਾ ਵਾ ਹੋਣੀਆਂ ਬਹੁਤ ਸੋਹਣੀ ਐਲਗੀ ਦੇਖੀ ਮਸ਼ਲਾਂ ਲੱਕੜਾਂ ਜਿਹੜੀਆਂ ਨੇ ਖੁਸ਼ਕ ਹੋਈਆਂ ਪਈਆਂ ਅਤੇ ਅੱਗ ਜਿਹੜੀ ਨਾ ਮਸ਼ਲਾਂ ਬਹੁਤ ਜ਼ਿਆਦਾ ਅੱਛੀ ਬਲਣ ਦੀ ਹੈ ਅਤੇ ਤੰਦੂਰ ਬਿਲਕੁਲ ਲਾਸੁਆ ਕਰਕੇ ਨਾ ਅਤੇ ਫਿਰ ਰੋਟੀ ਬਣਾਉਣੀ ਹੈ ਤਾਂ ਕਿ ਰੋਟੀ ਨੂੰ ਸਾਡੀ ਨਾ ਮਿੱਟੀ ਨਾ ਲੱਗੇ ਜਿਹੜੀ ਤੰਦੂਰ ਦੀ ਹੈ ਮਾਜੀ ਬਿਲਕੁਲ ਸਿਰ ਠੱਪ ਜਾ ਕੇ ਲੱਗੀ ਨਾ ਰੋਟੀ ਅਤੇ ਦੂਸਰਾ ਰੋਟੀ ਇੱਕ ਹੁੰਦੀ ਇੱਕ ਸਾਈਡ ਤੋਂ ਚੁੱਕੋ ਜੀ ਦੂਜੀ ਸਾਈਡ ਤੋਂ ਠੀਕ ਹੈ ਗੋਲ ਮਟੋਲ ਗੋਰਾ ਹੁਣ ਅੰਮਾ ਜੀ ਮੈਨੂੰ ਨਹੀਂ ਆਉਂਦਾ ਅੰਮਾ ਜੀ ਆ ਰੋਟੀ ਜਿਹੜੀ ਨਾ ਮੈਂ ਲਾਂ ਮਾਸ਼ਾਅੱਲਾ ਜੀ ਰੋਟੀਆਂ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਬਣੀਆਂ ਵਾ
ਤੇ ਰੋਟੀ ਜਿਹੜੀ ਅਲਹਮਦੁਲਿਲਾ ਜੀ ਪਕਾ ਲਈਆਂ ਤੇ ਹੁਣ ਇਹਦੇ ਤੇ ਮੇਰਾ ਇਰਾਦਾ ਵਾ ਕਿ ਤਵਾ ਚਿਪਸ ਫਰਾਈ ਬਣਾਉਣੇ ਤੇ ਆਲੂ ਜਿਹੜੇ ਮੈਂ ਕੱਢ ਕੇ ਰੱਖੇ ਹੋਏ ਜਲਦੀ ਨਾਲ ਛਿਲ ਕੇ ਕੱਟ ਕੇ ਤਾਂ ਕਿ ਤੰਦੂਰ ਦੇ ਬੁੱਝਣ ਤੋਂ ਪਹਿਲੇ ਮੈਂ ਨਾ ਤਿਆਰ ਕਰ ਲਵਾਂ। अम्मा जी ने कल लगता कपड़े धोई बैठी है, अम्मा जी ने चेता नहीं है मैं कपड़े कितने रखे। अम्मा जी कमरे से चेक करो कमरे से पे होंगे। बिस्मिल्लाह माशाल्लाह जी तंदूर बारिश का मौसम बनया है ना तंदूर दी रोटी तो पक गई तो हूँ मेरा इरादा बनाया कि तवा चिप्स फ्राई बना ला तवा उपर हिता गर्म होने वास्ते चिप्स में कट के धोख रख ली है और नाल अम्मा जी हम करेंगे रायता तैयार नाल करेंगे चाठी की लस्सी और तवा चिप्स फ्राई अज तक खाने का इन्ना मजा आना ना बारिश का मौसम। ਕੋਲ ਨਾ ਤੰਦੂਰ ਦੇ ਵਿੱਚ ਥੋੜ੍ਹੇ ਜਿਹੇ ਸੇਕ ਘੱਟ ਲੱਗਣ ਦਿਆ ਸੀ ਇਸ ਕਰਕੇ ਨਾ ਮੈਂ ਕਿ ਚਲੋ ਹੋਰ ਵਿੱਚ ਥਾਪੀ ਸੁੱਟੀ ਤਾਂ ਕਿ ਅੱਗ ਥੋੜ੍ਹੀ ਜ਼ਿਆਦਾ ਹੋ ਜਾਵੇਗੀ ਔਰ ਚਿਪਸ ਫਰਾਈ ਕਰਨੀ ਨਾ ਛੇਤੀ ਹੋ ਜਾਵੇ। ਥਾਪੀਆਂ ਜਿਹੜੀਆਂ ਪਈਆਂ ਸੀ ਨਾ ਉਹ ਧੁੱਖਣ ਲੱਗ ਗਈਆਂ ਕੋਨੇ ਦੇ ਉੱਪਰ ਤਾਂ ਹੁਣ ਥੋੜ੍ਹੇ ਦੇਰ ਤੱਕ ਨਾ ਅੱਗ ਲੱਗ ਜਾਣੀ ਹੈ ਧੂੰ ਹੁਣ ਨਿਕਲਣ ਲੱਗ ਪਿਆ। ਆਵਾਜ਼ ਫੂਕਣੀ ਵਾਲਾ ਅਲਹਮਦੁਲਿਲਾ ਜੀ ਚਿਪਸ ਜਿਹੜੀ ਮੈਂ ਕੱਟ ਲਈ ਹੈ ਐਤਕੀ ਜਿਹੜੀ ਸਿਰਫ ਇਕੱਲੀ ਮੈਂ ਚਿਪਸ ਫਰਾਈ ਕਰਨ ਦੀ ਤੂੰ ਮਸਾਲਾ ਵਗੈਰਾ ਕੁਛ ਨਹੀਂ ਲਗਾਇਆ ਹੈਗਾ ਐਤਕੀ ਜਿਹੜੀ ਚਿਪਸ ਵੱਧ ਸਾਦਾ ਹੀ ਫਰਾਈ ਕਰਨ ਦੀ ਇਹਦੇ ਵਿੱਚ ਨਮਕ ਮਿਰਚ ਕੋਈ ਚੀਜ਼ ਨਹੀਂ ਲਗਾਈ ਹੈਗੀ ਜਿਹਦੇ ਫਰਾਈ ਹੋ ਜੂਗਾ ਨਾ ਅੱਛੇ ਤਰੀਕੇ ਨਾਲ ਅਤੇ ਫਿਰ ਜਦੋਂ ਖਾਣਾ ਖਾਣਾ ਉਸ ਟਾਈਮ ਕਾਲੀ ਮਿਰਚ ਅਤੇ ਨਮਕ ਡਾਲ ਕੇ ਖਾ ਲਓ। ਮਾਸ਼ਾਅੱਲਾ ਜੀ ਚਿਪਸ ਵੀ ਬਣ ਗਈ ਤਿਆਰ ਹੋ ਗਈ ਹੈ। ਅੰਮਾ ਜੀ ਨੂੰ ਆ ਰਹੀ ਸੀ ਨੀਂਦ ਅੰਮਾ ਜੀ ਕਹਿ ਰਹੇ ਕਿ ਨਾਲ ਮੈਂ ਠੰਡ ਲੱਗਣ ਦੀ ਹੈ ਅੰਮਾ ਜੀ ਇੱਥੇ ਲੇਟ ਗਏ ਅਤੇ ਉੱਪਰ ਰਜਾਈ ਦੇ ਦਿੱਤੀ ਹੁਣ ਅੰਮਾ ਜੀ ਸਕੂਨ ਨਾਲ ਸੁੱਤੇ ਹੋਏ ਉੱਠਣਗੇ ਅਤੇ ਫਿਰ ਅੰਮਾ ਜੀ ਨੂੰ ਖਾਣ ਦੇਵਾਂਗੇ। ਅਲਹਮਦੁਲਿਲਾ ਜੀ ਰਾਤਾ ਤਿਆਰ ਕਰਨ ਲੱਗੀ ਹਰੀਆਂ ਮਿਰਚਾਂ ਅਤੇ ਧਨੀਆ ਦੀ ਰਾਤਾ ਤਿਆਰ ਕਰਨਾ ਵਾ ਅਤੇ ਧਨੀਆ ਜਿਹੜਾ ਨਾ ਸਭ ਤੋਂ ਪਹਿਲੇ ਉਹ ਮੁਸ਼ਕਿਲ ਹੁੰਦਾ ਇਸ ਕਰਕੇ ਨਾ ਪਹਿਲੇ ਧਨੀਆ ਕੁੱਟ ਲਿਆ ਅਤੇ ਹੁਣ ਸਬਜ਼ ਮਿਰਚਾਂ ਜਿਹੜੀਆਂ ਉਹ ਕੁੱਟ ਲੈਂਦੇ ਹਾਂ। ਅਲਹਮਦੁਲਿਲਾ ਜੀ ਇਹਦੇ ਵਿੱਚ ਨਾ ਮੈਂ ਇੱਕ ਚੀਜ਼ ਹੋਰ ਪਾਈ ਆ ਹਰੀਆਂ ਮਿਰਚਾਂ ਹਰੀਆਂ ਮਿਰਚਾਂ ਅਤੇ ਧਨੀਆ ਅਤੇ ਨਾਲ ਨਾਲ ਲਸਣ ਛਿਲਕ ਕੇ ਥੋੜ੍ਹਾ ਜਿਹਾ ਨਾ ਉਹ ਵਿੱਚ ਪਾਇਆ ਤਾਂ ਕਿ ਜ਼ਾਇਕਾ ਨਾ ਥੋੜ੍ਹਾ ਜ਼ਿਆਦਾ ਆਏਗਾ ਅੱਛਾ ਅਤੇ ਦਹੀਂ ਜਿਹੜਾ ਮੈਂ ਵਿੱਚ ਪਾ ਲਿਆ। ਬਿਸਮਿਲ੍ਲਾ ਰਹਿਮਾਨ ਰਹੀਮ ਕਿਨੇ
ਅਲਹਮਦੁਲਿਲਾ ਜੀ ਖਾਣਾ ਜਿਹਾ ਸਾਰਾ ਤਿਆਰ ਹੋ ਗਿਆ ਅਤੇ ਚਟਾਈ 'ਤੇ ਲਗਾ ਲਿਆ ਅਤੇ ਹੁਣ ਸਾਰੇ ਅੰਮਾ ਜੀ ਵੀ ਆ ਕੇ ਬੈਠ ਗਏ ਅਤੇ ਹੁਣ ਖਾਣਾ ਖਾਣਾ ਸਟਾਰਟ ਕਰਦੇ। ਖਾਣੇ ਦੇ ਵਿੱਚ ਦੇਖੋ ਮਾਸ਼ਾ ਲੱਗੀ ਰਾਇਤਾ ਵੀ ਹੈਗਾ ਵਾ, ਆਪਾਂ ਥੋੜ੍ਹਾ ਪਤਲਾ ਕਰਕੇ ਰਾਇਤਾ ਬਣਾਇਆ, ਗਾੜਾ ਰਾਇਤਾ ਵਾ ਅਤੇ ਨਾਲ ਹੈਗੀ ਚਿਪਸ, ਤਵਾ ਚਿਪਸ ਫਰਾਏ ਆ। ਇਹਦੇ ਉੱਪਰ ਜਿਹੜੇ ਮਸਾਲੇ ਨੇ ਉਹ ਬੰਦਾ ਬਾਅਦ 'ਚ ਆਪਣੇ ਹਿਸਾਬ ਨਾਲ ਪਾ ਲੈਂਦਾ ਕਿੰਨੇ ਘੱਟ ਖਾਣਾ ਅਤੇ। ਅਤੇ ਮਾਸ਼ਾਲਾ ਜੀ ਲੱਸੀ ਦੇਖੋ ਕਿੰਨੀ ਜ਼ਬਰਦਸਤ ਤਿਆਰ ਹੋਈ ਆ, ਔਰ ਬਿਸਮਿਲਲਾ ਕਰਦੇ ਹਾਂ, ਗਲਾਸ 'ਚ ਪਾਉਂਦੇ ਹਾਂ। ਗਲਾਸ ਵੀ ਦੇਖੋ ਮਾਸ਼ਾਲਾ ਕਿੰਨਾ ਬੜਾ ਗਲਾਸ ਆ, ਇੱਕ ਪੀਓ ਅਤੇ ਬੰਦਾ ਉੱਥੇ ਰਹਿ। ਲੱਸੀ ਦੇ ਉੱਪਰ ਦੇਖੋ ਮੱਖਣ ਕਿੰਨਾ ਮਾਸ਼ਾਅੱਲਾ ਮਜ਼ੇਦਾਰ ਹੈ। ਆ ਉੱਪਰ ਵਾਲੀ ਹੈਗੀ ਥੋੜੀ ਭਾਰੀਆਂ ਰੋਟੀ, ਇਹ ਅੰਮਾ ਜੀ ਵਾਸਤੇ ਕਿਉਂਕਿ ਅੰਮਾ ਜੀ ਕੋਲ ਪਤਲੀ ਰੋਟੀ ਖਾਧੀ ਨਹੀਂ ਹੁੰਦੀ। ਮਾਸ਼ਾਅੱਲਾ ਜੀ ਤੰਦੂਰ ਦੀ ਰੋਟੀ ਦੇਖੋ ਕਿੰਨੀ ਨਰਮ ਖੁੱਲੀ ਮੱਖਣ ਤਰ੍ਹਾਂ, ਅਤੇ ਜਦੋਂ ਇਹ ਰੋਟੀ ਖਾਣੀ ਹੈ ਨਾ ਉਦੋਂ ਵੀ ਚਟ 'ਚ ਖਾਧੀ ਜਾਂਦੀ। ਮੇਰਾ ਤਰੀਕਾ ਇੱਦਾਂ ਦਾ ਹੀ ਆ ਖਾਣ ਦਾ, ਵਿੱਚ ਇੱਦਾਂ ਹੀ ਪਤਲੀ ਜਿਹੀ ਕਰਕੇ ਰਹਿਤਾ, ਵਿੱਚ ਮਿਰਚੀਆਂ ਪਾ ਕੇ ਅਤੇ ਬੜੇ ਸ਼ੌਕ ਨਾਲ। ਬਿਸਮਿਲਲਾਹਿ ਰਹਿਮਾਨਿ ਰਹੀਮ। ਅਲਹਮਦੁਲਿਲਾਹ ਜੀ ਮੈਂ ਤਾਂ ਖਾਣਾ ਸਟਾਰਟ ਕਰ ਦਿੱਤਾ ਵਾ, ਅਤੇ ਅੰਮਾ ਜੀ ਕਿਉਂ ਨਹੀਂ ਖਾ ਰਹੇ, ਕਿਉਂਕਿ ਅੰਮਾ ਜੀ ਕਹਿ ਰਹੇ ਮੈਨੂੰ ਹਾਲੇ ਭੁੱਖ ਨਹੀਂ ਹੈਗੀ, ਇਸ ਕਰਕੇ ਮੈਂ ਕਿਹਾ ਲੱਸੀ ਦੇ ਖਾ ਲੈਂਦੀ ਹਾਂ। ਅਤੇ ਨਾਲੇ ਅੱਜ ਦੇ ਵਲੋਗ ਦਾ ਮੈਂ ਇੱਥੇ ਐਂਡ ਕਰੂੰਗੀ। ਉਮੀਦ ਕਰਦੀ ਮੇਰੇ ਭੈਣ ਭਾਈ ਨੂੰ ਸਾਡਾ ਅੱਜ ਦਾ ਵਲੋਗ ਪਸੰਦ ਆਇਆ ਹੋਵੇ, ਸਾਡੇ ਚੈਨਲ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਔਰ ਆਪਣੀ ਫੈਮਿਲੀ ਨੂੰ ਸ਼ੇਅਰ ਕਰੋ। ਅੱਲਾ ਪਾਕ ਤੁਹਾਨੂੰ ਖੁਸ਼ ਰੱਖੇ, ਆਬਾਦ ਰੱਖੇ, ਆਪਣਾ ਔਰ ਆਪਣੀ ਫੈਮਿਲੀ ਦਾ ਬਹੁਤ ਜ਼ਿਆਦਾ ਖਿਆਲ ਰੱਖਿਓ। ਅੱਲਾ ਹਾਫਿਜ਼।